अस्सलाम वालेकुम, की हाल है सारे दा? ठीक ठाक हो? लो जी ला लिया चश्मे, ला ले मुंडे ने चश्मे ला के जनाब असी आ गए इस्लामाबाद। तो इत्थे अज असी हाइकिंग करांगे। तो हाइकिंग माशाल्लाह पैंटा च होएगी। एक ने पजामा पाया, 3 पैंट वाले। तो बाबा लम्मी हाइकिंग है। तो जवाब पजामे पा ਲਈ ਗੱਡੀ ਚ ਬੈ पजामे यार हूँ की पाने ने देखो ਵੇ ਹਾਂ ਸਭ ਨੇ ਪਜਾਮੇ ਪਾਏ बस ये गल ठीक है। पजामे पा लेने चाहिए मेरे ख्याल में। हाँ जी मला साहब की हाल है? पजामे पा लीए नहीं? ਪਜਾਮੇ ਪਾ ਲਓ हाइकिंग ट्रैक लभ्या जवाद भाई ने ते कहंदे ने भी बड़ा अच्छा ट्रैक है, मजा आएगा। ते चेक करो ड्रेसिंग, पैंट पजामा, ਇਹ ਟੋਟਲੀ ਫਲੈਕਸੀਬਲ ਹੈ पैंट ते ट्रैक जवाद भाई ने लभ्या। कैसा ट्रैक है जवाद भाई? ਕਮਾਲ ਦਾ ਜ਼ਬਰਦਸਤ। ਚਲੋ ठीक है। ਪਤਾ ਲੱਗਦਾ किन्ने लम्मा? 5 ਕਿਲੋਮੀਟਰ मैं 5 ਕਿਲੋਮੀਟਰ ਤੇ ਮੇਰੀ ਡੇਲੀ ਵਾਕ ਹੈ ਯਾਰ। लो जी पजामे पै गए ने, इधर भी पजामे पै गए ने, इधर ड्रेसिंग चेंज हो रही है। ए वाला गरफान दी ड्रेसिंग। कैमरा ऑफ कर दा। ਮੇਰੀ ਹੱਥ ਬੋਤਲ सारी वाम हो के आ गई है ते साडी हत्थ जनाब ड्रेसिंग नहीं चेंज हो रही है ये तक। लो जी हाइकिंग स्टार्ट। ये मुंडे रेडी, पजामे पै गए, पैंटा लथ गई, पजामे पै गए। तो यह जनाब जंगली जानवर पढ़ लियो यार स्लो करके। विजिटर सेफ्टी 5 किलोमीटर रिस्ट्रिक्शन जी। इत्थे ते चीते शीते भी हैं। बाबा जी होंदे ने इत्थे तेंदुए? ਇਹ ਬਹੁਤ ਦੂਰ ਹੈ ਘਣੇ ਜੰਗਲ अच्छा अच्छा ਕੋਈ ਨਹੀਂ। ठीक है, फिर असीं जा सकने। लो जी ट्रैकिंग स्टार्ट, हाइकिंग स्टार्ट सॉरी, हाइकिंग स्टार्ट हो गई। तो बंदे वो दूर टुर गए हैं, असीं भी चल रहे हैं। बंदे ज़रा दूर टुर गए हैं, उन्होंने कैच करने तो फिर वीडियो बनाने। चश्मे पाए हाल ये अद्धा किलोमीटर भी नहीं होया, चश्मे चेंज, वजन बड़ा ही। वो बैग लैन दे हिरवान भाई तो जवाब कहना यार नहीं रहने दे बैग, थक जाना। गरेला अच्छा, कोट लोअर सुंदरी लाहौर कोटला की चक्कर यार कैंसल कर लो तो वापस चलिए। हाँ अही किथे हैं इस टाइम? है वे हमने लिखा यू आर हेयर टोटल डिस्टेंस 44 किलोमीटर। ओए अही इथों को आना है वेखो, इथों को हाई आना वापस। ਅਸੀਂ ਇੱਥੋਂ ਕੋ ਆਪਾਂ 3.5 ਹੈ ਇੱਥੇ ਕਰਕੇ ऊपर है भी जे ना इथों है वेखो इथों 8 ਤੇ ਫਿਰ 8.7 ਤੋਂ ਅੱਗੇ ਫਿਰ 5 ਕਿਉਂ ਆਇਆ? 5 ਹੁਣ ਜੀ ਵੀ ਲੱਗ ਰਿਹਾ ਨਾ ਹੀ ਬਾਹਰ ਜਿਹੜਾ ਤੁਸੀਂ ਪੜ ਕੇ ਆ ਗਏ ਹੋ। ਆ ਨਹੀਂ ਆ ਯਾਰ ਸੁਣੋ ਇਹ ਟਰੈਕ ਨਾ ਜਿਹੜਾ ਇੱਥੋਂ ਦਾ ਇਹ ਵੇ 3.5 ਜਿਹੜਾ ਨਾ ਇਹ 5 ਕਿਲੋਮੀਟਰ 5 ਕਿਲੋਮੀਟਰ ਅੱਗੇ 3 ਕਿਲੋਮੀਟਰ ਫਿਰ ਹਾਂ ਇਹ ਜਿਹੜਾ ਟੋਟਲ ਇਹ ਇੱਥੋਂ ਤੱਕ 3 ਤੇ 2 5 5.5 ਦਾ ਕੋਈ ਅਹੀਂ ਕਿੱਥੋਂ ਹੋ ਕੇ ਵਾਪਸ ਆਣਾ ਉਹ ਦੱਸੋ। ਇਹ ਵਿੱਚ ਇਹ ਆ ਰਿਹਾ ਵੇ ਕੋਟ ਜੰਦਰ ਦਾ ਇਹ 2.5 ਕਿਲੋਮੀਟਰ ਦਾ। ਉਸ ਤੋਂ ਬਾਅਦ ਇਹ ਜਿਹੜਾ ਇਹ ਟਰੈਕ ਨਾ ਇਹ ਹੈਗਾ ਲੋਵਰ ਸੰਧੂਰੀ ਦਾ 6 ਕਿਲੋਮੀਟਰ ਦਾ ਇੱਕ ਟਰੈਕ ਹੈ। ਠੀਕ ਹੈ ਫਿਰ 2 ਕਿਲੋਮੀਟਰ ਦਾ ਹੈਲੋ ਓਏ ਅਸੀਂ ਕਿੱਥੋਂ ਹੋ ਕੇ ਵਾਪਸ ਆਣਾ ਉਹ ਡਿਸਾਈਡ ਕਰ। ਅਸੀਂ ਜਨਾਬ ਇੱਥੋਂ ਜਾਣਾ ਚੱਲਣਾ ਵੇ ਗਰੇਆਲਾ ਤੋਂ। ਅਸੀਂ ਜਨਾਬ ਨਹੀਂ ਇੱਥੇ ਜਾਣਾ ਸੀ ਗੱਲ ਸੁਣ ਚਸ਼ਮੇ ਲਾ ਕੇ ਵੇਖ ਜ਼ਰਾ ਉਹ ਕੋਈ 25-30 ਕਿਲੋਮੀਟਰ ਬਣਦੇ ਆ। ਕੋਟ ਚੱਲਣ ਤੱਕ ਜਾਣਾ 6 ਕਿਲੋਮੀਟਰ ਤੇ ਪੂਰਾ ਕਰੋ ਨਾ। 6 ਨਹੀਂ ਬਣਦਾ ਪਿਆ ਪਾਇਆ ਨਾ ਬਣ ਗਿਆ ਤੁਹਾਡਾ 3 ਤੇ 2 5 5.5 ਕਿਲੋਮੀਟਰ ਹੈ। ਠੀਕ ਹੈ ਵਾਪਸ ਵੀ ਕਿਲੋਮੀਟਰ ਹੈ। ਵਾਪਸ ਤੂੰ ਗੱਡੀ ਕਰਾ ਲਾ। ਨਹੀਂ ਵਾਪਸੀ ਤੇ ਜ਼ੋਰ ਨਹੀਂ ਨਾ ਲੱਗਦਾ। ਨਹੀਂ ਫਿਰ ਅਗਰ ਤੁਸੀਂ ਕਰਨਾ ਤੇ ਇਹ 2.5 ਵਿੱਚ ਐਡ ਕਰ ਲਓ। 5 ਤੇ 2 7 ਮੇਰੀ ਗੱਲ ਸੁਣੋ 7-8 ਕਿਲੋਮੀਟਰ ਬਣ ਗੱਲ ਸੁਣੋ ਆਈਏ ਸਿਰਫ ਇਹ ਕੰਠਲਾ ਤੱਕ ਜਾਓ ਤੇ ਉੱਥੋਂ ਤੱਕ ਵੇਖਾਂਗੇ ਜਾ ਕੇ ਕੀ ਬਣਦਾ ਸਾਡਾ। ਚਲੋ ਸਟੈਪ ਬਾਈ ਸਟੈਪ। ਆਹੋ ਉਹ ਅਗਰ ਉੱਥੇ ਗੁੰਜਾਇਸ਼ ਹੋਈ ਫਿਰ ਅੱਗੇ ਚੱਲਾਂਗੇ, ਨਹੀਂ ਤੇ ਮੇਰੇ ਹਿਸਾਬ ਨਾਲ ਮੈਨੂੰ ਇੱਥੇ ਰਹੋ ਤੇ ਵਾਪਸ ਆਈ ਜਾਇਓ। ਇੱਥੇ ਵੀ ਬੈਂਚ ਬੁੰਚ ਸਾਡੇ ਆ ਬੰਦੇ ਆਸੇ ਬਣੇ ਨੇ ਕਿ ਇੱਥੇ ਬਵੋ ਰੈਸਟ ਕਰੋ।
ਮੁੰਡੇ ਆਈਏ ਫੁੱਲ ਜਜ਼ਬਾਤੀ ਜਾ ਰਹੇ ਨੇ, ਨਹੀਂ ਮੰਨਦੇ ਪਏ ਕਿਸੇ ਨੂੰ, ਕਿੱਧਰ ਨੂੰ ਜਾਈਏ। ਮੈਂ ਇਹ ਕੱਲ ਸ਼ੂਜ਼ ਲਏ ਨੇ ਤੇ ਅੱਜ ਇੱਥੇ ਲੈਣ ਰਾਹ ਬਣਾਈਆਂ, ਟੈਨਸ਼ਨ ਲੱਗੀ। ਲੋ ਜੀ ਕਿਲੋਮੀਟਰ 1 ਹੋ ਗਿਆ ਤੇ ਮੱਤ ਵੱਜ ਗਈ। ਮੈਂ ਇਹਨਾਂ ਇੰਝ ਰੇਸ ਲਾਈ ਭਲਾ ਪਹਿਲੇ ਜਾ ਕੇ ਕੱਪ ਲੱਭ ਜਾਣਾ। ਲੋ ਜੀ ਵੇਖੋ, ਨਹੀਂ ਗੱਲ ਸੁਣੋ, ਤੂੰ ਹਾਂ ਇੱਥੇ ਪਹਿਲੇ ਜਾਣਾ ਹੈ, ਕੋਈ ਕੱਪ ਲੱਭਣਾ ਤੁਹਾਨੂੰ ਹੈ? ਵੇਖੋ ਵੇਖੋ, ਹਾਏ ਹਾਏ, ਵਾਹ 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 ਵਾਹ। ਮੈਂ ਉਹਦੇ ਡੰਡ ਲਾ ਲਏ ਸੀ। ਨਹੀਂ ਗੱਲ ਸੁਣੋ, ਤੁਸੀਂ ਆਏ ਹੋ ਸਫ਼ਰ ਇੰਜੋਏ ਕਰੋ, ਗੱਲਾਂ ਕਰੋ ਕੋਈ। ਤੁਸੀਂ ਕਾਲੇ ਇੰਜ ਨੱਸਦੇ ਪਏ, ਕੋਈ ਗੱਲ ਨਹੀਂ, ਬੜੇ ਘੰਟੇ ਨੇ। ਫ੍ਰੀ ਹੋ ਗਏ, ਤੂੰ ਕੀ ਕਰਨਾ ਜਾ? ਖੂਹ ਨਹੀਂ ਹੈ, ਮਨੋਡੀ ਲੱਗਦੀ। 1.111 ਸਾਡੇ ਸਿਆਲਕੋਟ ਹੋਏ ਨਾ ਇਹਦਾ, ਅਸੀਂ ਫੇਰ ਵੀ ਨਾ ਜਾਈ। ਪਿਆਸ ਲੱਗ ਗਈ ਏ ਤੇ ਭਾਈ ਕਹਿੰਦੇ ਹਨ ਉੱਥੇ ਕੀ ਆਏਗਾ, ਵਾਟਰਫਾਲ, ਅਬ ਚਸ਼ਮਾ ਆਏਗਾ। ਤੇ ਕਿੱਥੇ ਵੇ ਚਸ਼ਮਾ? ਇਹ ਤੇ ਹਾਲੀ ਹੈ ਸਾਰਾ, ਇਧਰੋਂ ਆਉਂਦਾ ਸੀ ਚਸ਼ਮਾ। ਓਏ ਹੋਏ ਹੋਏ ਉਸਤਾਦ ਜੀ 2 ਕਿਲੋਮੀਟਰ ਆਏ ਆ ਤੇ ਹਾਲਤ ਚੈੱਕ ਕਰੋ। ਹੈ ਜਿਹੜੇ ਨੇ ਠੀਕ ਹੈ, ਰੈਸਟ ਨਹੀਂ ਕਰਨ ਦੇ ਰਹੇ ਨਾ, ਆਪ ਹੀ ਕਰਦੇ ਨੇ। ਚਲੋ ਚਲੋ ਤਸਵੀਰ ਹੋ ਗਈ। ਲੋ ਜੀ ਮੁੰਡੇ ਸਾਹ ਲੈਣ ਲੱਗ ਪਏ ਨੇ, ਅਸੀਂ ਵੀ ਨਾਲ ਸਾਹ ਲੈਣ ਡੇ ਆ। ਬਹੁਤ ਮੁਸ਼ਕਿਲ ਕੰਮ ਹੈ ਤੁਹਾਡੇ ਵਾਸਤੇ ਤਾਂ ਨਹੀਂ, ਤੁਸੀਂ ਤੇ ਫਿੱਟ ਹੋ ਹੈ। ਚਲੋ ਚਲੋ ਇਹਨੂੰ ਤਾਂ ਰਾਹ 'ਚ ਜਿੱਥੇ ਕੋਈ ਡਾਣੀ ਲੱਭਦੀ ਡੰਡ ਮਾਰਨ ਲੱਗ ਪਿਆ। ਇਹ ਵੀ ਠੀਕ ਹੈ, ਇਹ ਸਲੋ ਹੈ ਪਰ ਮੇਰੇ ਤੇ ਸੋ ਡਰਦਾ ਗੱਲ ਸਾਰੀ। ਆ ਵੀ ਇਹਨੂੰ ਸਾਹ ਚ ਹਮਜ਼ਾ ਸਲੋ ਹੋ ਗਿਆ, ਹਮਜ਼ਾ ਪਿੱਛੇ ਰਹਿ ਗਿਆ, ਆਪੀ ਸਲੋ ਹੀ ਹੈ। ਤੂੰ ਤੇਜ਼ ਚੱਲ, ਹਾਂ ਫੇਰ ਪਤਾ ਲੱਗਦਾ ਯਾਰ ਮੇਰੀ ਸਪੀਡ ਹੀ ਆਈ ਹੈ। ਮੈਂ ਕਿਹੜਾ ਉਹ ਕਿਹੜਾ ਤੇਜ਼ ਨੱਸਦਾ ਸਭ ਨਾਲ। ਕੁਛ ਨਹੀਂ 3 ਕਿਲੋਮੀਟਰ ਹੋਇਆ, ਇਹਦੇ ਨਾਲ ਕੀ ਹੁੰਦਾ? ਪਸੀਨਾ ਵੀ ਨਹੀਂ ਆਇਆ ਯਾਰ। ਡੈਮ ਵਿਊ ਪੁਆਇੰਟ ਉਹ ਸਾਹਮਣੇ ਜੇ। ਚਲੋ ਯਾਰ ਜ਼ੂਮ ਅੱਛਾ ਹੈ ਵੇਖ। ਓਏ ਹੋਏ ਹੋਏ, ਤੂੰ ਠੀਕ ਹੈ? ਤੂੰ ਰਨਿੰਗ ਕਰਦਾ ਜਾ। ਚਲੋ ਯਾਰ ਇਹ ਅੱਗੇ ਬਹੁਤ ਪਾਣੀ। ਚਲੋ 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 ਓਕੇ ਚਲੋ। ਉਹ ਜੀ ਟਰੈਕ ਕਾਫੀ ਮੁਸ਼ਕਿਲ ਹੋ ਗਿਆ ਹੈ, ਚੈੱਕ ਕਰੋ। ਹਾਂ ਪੱਥਰ ਹੀ ਪੱਥਰ ਨੇ ਹੁਣ। ਲੋ ਜੀ ਟਰੈਕ ਕਾਫੀ ਮੁਸ਼ਕਿਲ ਹੋ ਗਿਆ ਕਿਉਂਕਿ ਪੱਥਰ ਆ ਗਏ ਨੇ ਅੱਗੇ ਸਿੱਧਾ ਹੀ ਥੱਲੇ, ਲੇਕਿਨ ਹੁਣ ਇੱਥੋਂ ਜਰਾ ਨਾ ਪੱਥਰ ਵਾਲੇ ਟਰੈਕ ਨੇ, ਲੇਕਿਨ ਠੀਕ ਹੈ ਮੁਸ਼ਕਿਲ ਹੈ, ਲੇਕਿਨ ਪਹੁੰਚ ਗਏ ਅਸੀਂ 3 ਕਿਲੋਮੀਟਰ 'ਤੇ। ਤੇ ਇੱਥੇ ਚਸ਼ਮਾ ਹੈ ਪਾਣੀ ਦਾ, ਇਹ ਜੀ ਜਨਾਬ ਚਸ਼ਮਾ ਇਹ ਆ ਰਿਹਾ। ਕਿੱਥੋਂ ਆ ਰਿਹਾ? ਇੱਥੇ ਕਿੱਥੋਂ ਆ ਰਿਹਾ? ਪਿੱਛੇ ਇਹਦੇ ਵਿੱਚੋਂ ਕਿਤੋਂ ਆਉਣ ਡਿਆ? ਇਹ ਨਿਕਲਦਾ ਪਿਆ ਪਾਣੀ। ਲੋ ਜੀ ਹਾਈਕਿੰਗ ਫੇਰ ਸਟਾਰਟ ਹੋ ਗਈ ਹੈ। ਪਾਣੀ ਸ਼ਾਨੀ ਪੀ ਕੇ ਹੁਣ ਮੁਸ਼ਕਿਲ ਹੋ ਗਈ ਯਾਰ, ਜਿਹੜੇ ਪੱਥਰ ਨੇ ਨਾ ਇਹ ਜ਼ੋਰ ਲਵਾਉਂਦੇ। ਅਸੀਂ ਗਿਜੇ ਆਪਣੇ ਉੱਥੇ ਸਿੱਧੇ ਸਿੱਧੇ ਰੋਡਾਂ 'ਚ, ਇਹ ਮੁਸ਼ਕਿਲ ਹੈ ਕੰਮ। ਚਲੋ ਹੁਣ ਕਰਨਾ ਤੇ ਹੈ ਹੀ ਨਾ। ਚਲੋ ਸ਼ਾਬਾ। ਲੋ ਜੀ ਸਾਜੀ ਤਕਰੀਬਨ ਥੋੜਾ ਹੀ ਸਫ਼ਰ ਰਹਿ ਗਿਆ। ਇੱਧਰ ਵੇਖੋ, ਕੁਛ ਤੁਹਾਨੂੰ ਨਹੀਂ ਲੱਭਦਾ, ਸਾਨੂੰ ਲੱਭਦਾ ਕੈਮਰੇ 'ਚ ਨਹੀਂ ਨਜ਼ਰ ਆ ਰਿਹਾ। ਤੇ ਇੱਧਰੋਂ ਇਹ ਰਹਿ ਗਿਆ, ਪਰ ਜੇ ਤੇ ਤੁਸੀਂ
हिम्मत रख दो फिर इधर आयो नहीं तो इधर ना आयो मुश्किल है कम ए व्यू देखो जी वाह होए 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 रह गए पिछे रह गए वो तू तो मैनू गल्लां करदे हैं तू स्लो जाना हूँ देखो भाई आइयो यार 10 मिनट हो गए ने मैनू आया इत्थे आइयो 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 यार पीछे क्यों रह गए हो हेलो हाँ जी जल्दी आया करो ना मैं हाँ ऊपर की स्लो हो गए हो थक गए हो तुसी जनाब कछुए वाला काम कीता वे थक गए हो तुसी बढ़ा के यार पानी पी लिए तो आप जनाब दस्ती ऊपर ਐਵੇਂ ਮਾਰਦੇ ਨੇ ਵੇ ਪਿੱਛੇ ਰਹਿ ਗਏ ਹਨ ਹੁਣ ਜਿਹੜਾ ਨਾ ਬਹਾਨੇ ਲੱਭਦੇ ਨੇ ਤੇ ਕਈ ਖਰਾਬ ਹੋਣੀ ਘਰੀ ਮੁਰੀ ਸਾਹ ਲੈਣ ਲੱਗ ਪੈਂਦੇ ਨੇ ਯਾਰ ਕਿਉਂ ਛਾੜ ਛਾੜ ਮਾਰਦਾ ਲੜਾਈ ਹੋ ਪਈ ਲੜਾਈ ਹੋ ਪਈ ਜਲਦੀ ਡਿਸਾਈਡ ਕਰੋ ਕਿੱਧਰ ਜਾਣਾ ਜੀ ਚਲੋ ਕਮ ਔਨ ਯਾਰ ਵੈਸੇ ਸ਼ਾਰਟਕਟ ਠੀਕ ਹੈ ਆਹੋ ਮੇਰੇ ਹਿਸਾਬ ਨਾਲ ਠੀਕ ਨਹੀਂ बड़ी दौड़ लाई है चलो जी एक है भी ताजी व्यू की हाल है सामने तेनू पसीना नहीं आया सामने अभी तो थक गए जवाब साहब एक खाड़ा बंदा अगे नस गया कितना टाइम है ऊपर थोड़ा ही है थोड़ा रोड हिट कर गया ओके वाह जी हूँ जो तू आया ना उन्हें पूछना कि टाइम है जिदे को पूछो 10 मिनट 5 मिनट 15 मिनट लो जी 2-2.5 घंटे हो गए ने टुरदे ते देखो जवाब साहब भी स्लो वो उत्ते जाना इत्थे वे जूम इत्थे जाना सारे ते इत्थे असीं पहुंचे ਇਹ ਵਿਊ ਹੈ ਇੱਥੋਂ ਦਾ ਵਾਹ ਤਾਜੀ ਇਹ ਟਰੈਕ ਚੈੱਕ ਕਰੋ ਇਹ ਨਾਲ ਖਾਈਏ ਓਏ ਹੋਏ ਚਲੋ ਕੋਈ ਗੱਲ ਨਹੀਂ ਬੜਾ ਸਫ਼ਰ ਕੀਤਾ ਤੇ ਆਈਏ ਟਾਪ ਨਹੀਂ ਆ ਰਿਹਾ ਯਾਰ ਕੀ ਗੱਲ ਇਹ ਵੇਖੋ ਇਹ ਕਿੱਥੇ ਬੈਠੇ ਜੇ लो जी टॉप च आलमोस्ट पहुँच गए हैं तो देखो जी मसला है कि उत्ते किंज जाइए बंदे तो वैसे जा रहे हैं लो जी टॉप ते आ गए हैं हूँ डिसाइड कर देने पे इस टॉप ते जाना है कि उस टॉप ते जाना हाँ जी इस टॉप ते चलिए ठीक है पहाड़ दे सेंटर च खलोते हैं अं दुआं च दुआं टॉप का सेंटर है इतों अं इधर आए हैं इस टॉप से इतों ही अं जुत्ते जाना ओ इरफान इरफान आवाज मार इरफान फरीदी तेरा पेड़ नजर आ रहा हेलो मुंडे टॉप च आ गए ने जनाब है चेक करो ओए होए होए मत बज गई हूँ मसला है टॉप ते असीं आ गए हैं तू थले किंज जाना ये बहुता मुश्किल लगता है कम चेक चेक करो तू थले जाना वो अगों ट्रैक खत्म हो गया इतों ट्रैक खत्म हो जाता साढ़े बंदे ने इन्हें कहा जनाब उत्ते जाना है आइए उत्ते आ गए उत्ते पर व्यू कमाल है चेक करो साफ होंगे ना इतने आवे इस्लामाबाद इतों नज़र आ रहा सारा इस साइड से भी तू पहले थले जा टॉप की वीडियो जनाब तो मत बज गई टुर के होए होए अगों आना जे इत्थे आना ना तो सुबह आना ताकि जिन्ना मर्जी टाइम लगे टेंशन ना होए हूँ वापस भी जाना है नेरा भी होने वाला है लो जी
ਉੱਤੇ ਵਾਵਾ ਹੀ ਟਾਈਮ ਲਾ ਆਏ ਆ, ਟਾਪ ਤੇ ਗਏ ਆ ਤੇ ਹਨੇਰਾ ਹੋ ਗਿਆ ਤਕਰੀਬਨ। ਅਸੀਂ ਸਭ ਨਾਲ ਲਾਸਟ 'ਚ ਸਾਡੇ ਤੋਂ ਪਿੱਛੇ ਵੀ ਹੈ ਇੱਕ ਦੋ ਬੰਦਾ ਇਹ ਨਾ ਉੱਤੇ ਜਿਹੜਾ ਨਾ ਅਸੀਂ ਟਾਈਮ ਲਾ ਰਿਹਾ ਉਹ ਟਾਪ ਤੇ। ਉਹ ਜ਼ਰਾ ਖਤਰਨਾਕ ਰਸਤਾ ਸੀ ਤੇ ਉੱਥੇ ਤਕਰੀਬਨ ਆ ਵੇਖੋ ਤਾਜੀ ਵੇਖ ਕੇ ਵੇਖ ਕੇ ਸੱਪਾਂ। ਇਹ ਹੁਣ ਅਸੀਂ ਸ਼ਾਰਟਕਟ ਮਾਰਿਆ ਇੱਥੋਂ ਤੇ ਸ਼ਾਰਟਕਟ ਮਾਰ ਕੇ ਅਸੀਂ ਆਉਂਦੇ ਪਏ ਹੁਣ। ਜਿਹੜਾ ਮੇਨ ਰੋਡ ਸੀ ਨਾ ਜਾਂ ਮੇਨ ਟਰੈਕ ਸੀ ਉੱਥੇ ਵਾਹਵਾ ਟਾਈਮ ਲੱਗਣਾ ਸੀ ਤੇ ਅਸੀਂ ਸ਼ਾਰਟਕਟ ਲਾ ਕੇ ਆ ਰਹੇ ਹਾਂ। ਤੇ ਰੋਸ਼ਨੀ ਅਸਲ ਸੂਰਜ ਗਰੂਬ ਹੋ ਗਿਆ ਉਹ ਪਹਾੜ ਦੇ ਪਿੱਛੋਂ ਦੀ। ਮੇਰੇ ਮੈਂ ਸਰ ਬੈਠਾ ਸਨ ਜਦੋਂ ਸੂਰਜ ਗਰੂਬ ਹੋ ਰਿਹਾ ਸੀ ਤਾਂ ਹਮ ਉਧਰ ਬੈਠ ਕੇ ਦੇਖ ਰਹਾ ਥਾ। ਉਹ ਇੱਕ ਭਾਈ ਆ ਰਹੇ ਨੇ ਉਹਨਾਂ ਦਾ ਪੈਰ ਜਿਹੜਾ ਨਾ ਮੁੜ ਗਿਆ ਲੇਕਿਨ ਬਹੁਤ ਮੁਸ਼ਕਿਲ ਆ ਰਹੇ ਨੇ ਤੇ ਹੋਰ ਕੋਈ ਹੱਲ ਨਹੀਂ ਵਾਪਸ ਆਉਣ ਉੱਥੇ ਰਹਿ ਨਹੀਂ ਸਕਦੇ। आधे घंटे का होगा सर? और नहीं यार 10 मिनट का रास्ता नीचे जाते वक्त टाइम कम लगता है। हाँ कम लगता है 10 ਤੋਂ 15 ਮਿੰਟ ਦਾ ਰਾਹ ਆ ਤੂੰ ਬਸ। ਜੋਆ ਸਾਹਿਬ ਨੂੰ ਪੈਰ ਨੂੰ ਲੱਗ ਗਿਆ ਪੱਥਰ ਤੇ ਪੈਰ ਨੂੰ ਉਹਨਾਂ ਦਾ ਦਰਦ ਕਰਨ ਲੱਗ ਪਿਆ ਤੇ ਜਦੋਂ ਆਓ ਸ਼ੂਜ਼ ਕੰਫਰਟੇਬਲ ਹੋਣ ਚੰਗੇ ਸ਼ੂਜ਼ ਹੋਣ ਤੇ ਕੋਸ਼ਿਸ਼ ਕਰੋ ਕੱਪੜੇ ਖੁੱਲੇ ਡੁੱਲੇ ਪਾ ਕੇ ਆਓ ਤੇ ਕੋਸ਼ਿਸ਼ ਕਰੋ ਕੋਈ 6 ਘੰਟੇ ਸੋਚ ਕੇ ਆਓ ਜ਼ੇਨ 'ਚ ਵਾਕ ਕਰਨੀ ਹੈ ਪਹਾੜ ਤੇ ਚੰਗਾ ਹਾਈਕਿੰਗ ਕਰਨੀ ਹੈ ਜ਼ੋਰ ਵਾਲਾ ਕੰਮ। ਚਲੋ ਸ਼ੁਕਰ ਹੈ ਅਸੀਂ ਵੀ ਹੋ ਕੇ ਆਏ ਅੱਜ। ਅਹਿਦ ਕੀਤਾ ਸੀ ਬਾਬਾ ਜੀ ਕਿਉਂ ਜੀ? ਓਏ ਹਾਜ਼ਰੀ ਦਵੋ ਠੀਕ ਹੈ ਓਕੇ। ਅੱਛਾ ਇਹ ਵੀ ਮੁਸ਼ਕਲ ਹੀ ਰਸਤਾ ਹੈ ਇਹ ਵੀ ਸਿੱਧਾ ਹੈ ਨਾ ਤੂੰ ਪਹਾੜੀ। ਸਾਨੂੰ ਜਵਾ ਸਾਹਿਬ ਕਿਹਾ ਸੀ ਕਿ ਉੱਥੇ ਬਣੀਆਂ ਸੀੜੀਆਂ। ਇਹ ਸੀੜੀ ਨੇ ਬਹੁਤ ਇਹ ਕਿਹੜੀਆਂ ਸੀੜੀਆਂ ਨੇ ਆ ਵੇਖਿਓ ਸੀੜੀ ਆ ਇਹ ਕਿਹੜੀਆਂ ਸੀੜੀਆਂ ਨੇ ਜਿੰਨਾ ਤੁਹਾਡਾ ਅੰਗੂਠਾ ਮੋੜ ਦਿੱਤਾ। ਇਹ ਅੰਗੂਠਾ ਵੀ ਇਹਦਾ ਹੀ ਮੁੜਿਆ ਹੈ ਉਹਨਾਂ ਨੂੰ ਸ਼ੂਜ਼ ਛੋਟੇ ਨਹੀਂ ਲੈ ਗਏ। ਆਹੋ ਪਰ ਹੁਣ ਜਿੰਨੇ ਖੁੱਲ ਜਾਣੇ ਨੇ ਨਾ ਸ਼ੂਜ਼। ਆਹੋ ਇਹ ਤਾਂ ਜਵਾਦ ਹੈ ਸਿੱਧਾ ਰਸਤਾ ਹੋ ਗਿਆ ਨਾ ਜੇ ਤੇਰੇ ਵਾਸਤੇ ਉਹ ਰਸਤਾ ਟੁਰਨਾ ਬਿਲਕੁਲ ਈਜ਼ੀ ਹੋ ਜਾਣਾ। ਆਹੋ ਮੁਸ਼ਕਲ ਤੂੰ ਗੁਜ਼ਰ ਰਿਹਾ ਤੂੰ ਪੂਰੇ ਹੋਏ ਮੇਰਾ ਪੈਰ ਪੁੱਠਾ ਪੈ ਚੱਲਾ ਸੀ। ਲੋ ਜੀ ਆਲਮੋਸਟ 1 ਕਿਲੋਮੀਟਰ ਤੋਂ ਘੱਟ ਰਹਿ ਗਿਆ। ਕਿੰਨਾ ਰਹਿ ਗਿਆ? 0.5 5 ਤੇ ਪੈਰ ਠੀਕ ਹੋਇਆ? ਹਾਂ ਉਹਨੇ ਬਿਹਤਰ ਹੁਣ ਠੀਕ ਹੈ ਚਲੋ ਜੀ। ਹਾਂਜੀ 0.4 ਰਹਿ ਗਿਆ। ਹਾਂਜੀ 400 ਮੀਟਰ ਰਹਿ ਗਏ। ਅਰਸਲਾਨ ਐਕਟਿਵ ਹੈ ਆ ਚੈੱਕ ਕਰੋ ਨੇਰਾ ਤੇ ਅਸੀਂ ਅੱਛਾ ਸਾਡੇ ਤੋਂ ਪਿੱਛੇ ਵੀ 1-2 ਰਹਿ ਗਏ ਨੇ ਬੰਦੇ। ਆ ਹੁਣ ਉਹ ਮੈਂ ਸਿਕਿਉਰਿਟੀ ਵਾਲਾ ਗਿਆ ਲਾਈਟ ਲੈ ਕੇ ਚੈੱਕ ਕਰਨ ਲੇਕਿਨ ਉੱਤੇ ਵਾਲਾ ਡੇਂਜਰਸ ਹੀ ਹੈ। ਠੀਕ ਹੈ ਸੇਫ ਹਾਂ ਇਹ ਸੇਫ ਹੈ। ਤੇ ਜਦੋਂ ਆਓ ਦਿਨੇ ਆਓ ਤੇ ਲਾਈਟ ਦੀ ਕੋਸ਼ਿਸ਼ ਕਰੋ ਦਿਨੇ ਹੀ ਵਾਪਿਸ ਜਾਓ ਲੇਟ ਨਾ ਹੋ। ਕਿਉਂ ਜੀ? ਬਾਹਰ ਉਹਨਾਂ ਨੇ ਕਿਹਾ ਵੀ ਕੋਈ ਮਸਲਾ ਨਹੀਂ ਹੈ ਵੈਸੇ। ਇਹ ਮਸਲਾ ਨਹੀਂ ਲੇਕਿਨ ਰਸਤੇ ਦਾ ਜਿਹਨੂੰ ਨਹੀਂ ਪਤਾ ਉਹ ਬੜਾ ਨਵੇਂ ਬੰਦੇ ਸੇਫ ਨਹੀਂ ਹੈ। ਲੋ ਜੀ ਪਹੁੰਚ ਗਏ ਥੱਲੇ ਜਨਾਬ ਫਾਈਨਲੀ। ਅੱਲਾ ਦਾ ਸ਼ੁਕਰ ਹੈ ਸਹੀ ਸਲਾਮਤ ਆ ਗਏ ਆ। ਵੈਸੇ ਆ ਟਰਾਈ ਕੀਤੀ ਹੈ ਥੋੜਾ ਜਿਹਾ ਰਿਸਕ ਲਿਆ ਲੇਟ ਹੋਏ ਆ ਹਨੇਰਾ ਹੋ ਗਿਆ ਸੀ ਲੇਕਿਨ ਵੀ ਮੇਡ ਇਟ ਪਹੁੰਚ ਗਏ ਆ ਜਨਾਬ। ਮਜ਼ਾ ਆਇਆ ਕਿਹਨੂੰ ਮਜ਼ਾ ਆਇਆ? ਸਭ ਨੂੰ ਮਜ਼ਾ ਆਇਆ। ਅਸੀਂ ਲਿਆ ਨਹੀਂ ਜਾਂਦਾ ਪਿਆ ਬਸ ਥਕਾਵਟ ਜ਼ਿਆਦਾ ਹੋ ਗਈ ਹੈ। 5 ਘੰਟੇ ਜਿਹਦਾ ਨਾਲ ਲੱਗ ਗਏ ਨੇ ਸਾਡੇ 5-6 ਘੰਟੇ। ਹਾਂ 6 ਘੰਟੇ ਸੋਚ ਕੇ ਆਓ। ਨਹੀਂ 5 ਘੰਟੇ ਠੀਕ ਹੈ। ਵਾਪਸੀ ਵਾਪਸੀ ਉਹ ਸਾਡਾ ਸ਼ਾਰਟਕਟ ਸੀ। ਸਹੀ ਟਾਈਮ 6 ਘੰਟੇ ਸੋਚ ਗਿਆ ਜੀ 6 ਘੰਟੇ ਲੱਗ ਜਾਂਦੇ ਨੇ ਜਨਾਬ। ਤੇ ਸ਼ੂਜ਼ ਕੰਫਰਟੇਬਲ ਪਾ ਕੇ ਆਓ ਕੱਪੜੇ ਈਜ਼ੀ ਐ ਵੇਖੋ ਠੀਕ ਹੈ ਜਨਾਬ। ਮੁਲਾਕਾਤ ਹੁੰਦੀ ਅਗਲੀ ਵੀਡੀਓ 'ਚ। ਬਾਏ ਬਾਏ।